कांग्रेस के किसी भी लीडर ने अज तक भाजी दरबार साहब आके या इंटरनेशनल मीडिया से या लिखती रूप के अज तक नहीं किया भी जिहड़ा 1984 के कतलेआम होया चाहे वह दिल्ली के होया चाहे वह अकाल तख्त साहब से होया हमला ढे ढेरी किया चाहे कितने भी जो भी होया अज तक उन्होंने नहीं कहा भी साड़ी कांग्रेस तो गलती हुई सी। कल की मेरे ना जिदी भी गल हुई है ना उन्हें यह सवाल पूछा भी ये राहुल गांधी का की दोष है। हरेक ने यह सवाल पूछा यार मैं तुहानू जदों ये गल पहले ही कहती सो हथ रस्सा सिरे ते गंढ भी वह उन्हां दा परिवार का मैंबर है उन्हां दी राजनीति वो यूज़ कर रहा है उन्हां दी पोस्ट ते है जां तां वह कांग्रेस दे नाल ना हुंदा वह किसी अदर पार्टी हो जाता वह किसी अदर पार्टी चला जाता जदों वह भाजी उन्हां दा दत्ता यूज़ करता उन्हां दा किता यूज़ करता उन्हां दी राजनीति यूज़ करता तो हकदार भी होया। अच्छा सब तो वड्डी गल अज तक किसी भी कांग्रेसी लीडर ने माफ़ी नहीं मंगी 1984 नूं लैके किन्ने मंगी है सरदार मनमोहन सिंह ने कमाड़ू की है राजनीतिकरण खाण पीण बांदरी टंबे खाण रिच इमोशनल भी हो रहे इमोशनल भाजी दुख लगता है अज तक सानू साड़ी जिहड़ा साडा कतलेआम होया दिल्ली दा यार उहदा इंसाफ नहीं मिलिया गलां च टायर पा के साड़े मैं कहना कुवारियां भैणां दे उत्ते प्यों नू पाया गया यार वो अज तक इस कमले तो साडे वाले दुख तो इसे गल का के आया ठीक है दरबार साहब मत्था टेकता है पर प्रचार वास्ते प्रचार करता है कांग्रेस का प्रचार करेगा ना पंजाब दे विच हुण ज्यादा दरबार साहब मत्था टेके वापस मुड़ जाए 2024 दे इलैक्शन आउणगे पंजाब ना आवे उन्हें पंजाब च आके भाजी अपना प्रचार भी तो करना तुसीं फिर गल करदे हो जी निवके आऊगा देख दे देंगे तुसीं उन्हां नूं तां यार जिन्हां ने बदला लिया सी उन्हां नूं तां तुसीं अत्तवादी कही जांदे हो अज तक पर देश दे या तां तुसीं उन्हां नूं कहो देश दे कानून दे मुताबिक दा गलत सी ना देश दे कानून देश दा कानून तां भाजी भगत सिंह नूं भी अत्तवादी कहिंदा अज तक ना तीरां ना तलवारां तों सिख कौम डरे गद्दारां तों सानूं वैरी तों कोई खतरा नहीं डर लगदा अपने यारां तों मैनूं तुसीं मोना कोना कह दिंदे हो तुसीं बोलोगे तुहानूं भी मोना कोना कहणगे सानूं पंथ च प्रमाण नहीं करदे भी ये मोने कोने कित्थे गल्लां करदे आ पर हुण जिहड़े अकाल तख्त साहिब दे जथेदार बैठे आ या श्रोमणी कमेटी वाले बैठे आ उह तां मोने कोने है नहीं उह पुछ लैण इतराज सिर्फ इस गल दा भी अकाल तख्त साहिब दी बेअदबी हुई सी उह लिखती रूप दे विच या लोकां दे सामणे मानदे क्यों नहीं गे उह राजनीति वास्ते इत्थे आ जांदे आ बाहरलियां स्टेटां च जा के कह दिंदे आ यार शहीदियां होईआं साडी दादी ने शहीदी दित्ती है वह क्यों नहीं कहिंदे भी साडी दादी तो गलत हुई है असी सिर्फ जथेदारियां जोगे रह गए हैं तलब कर लैन तलब कोई चक्कर नहीं अकाल तख्त साहब के सिर झुकदा जावांगे पर मैनू तलब करन तो या किसी होर नू तलब करन तो पहला ये सोच लैन भी जिहड़ा जिन्हां दा कातलां दा वारस उत्थे आउंदा उहनू तलब करके दिखाओ उहदे नाल यार तुसीं अख च अख पा के गल ही करके दिखाओ हां हरिमंदर साहब जदों होया ना भी आ दो तीन दिन पहला ऐलान होया भी राहुल गांधी हरिमंदर साहब आ रहे मन दे विच बड़ा दर्द आया भी ना एक बार जाके इहनू चार बंदियां च खड़ के एक बार पुछना जरूर है भाई तू किहड़ा मूँह लैके इत्थे आउणा आ बहुत स्वागत है पर एक बार तू 10 बाहरलियां स्टेटां च जाके जे तू कहना ना मेरी दादी ने शहीदी दित्ती है ये मैं हुण भी तुहाडे चैनल राही भी कहना चाहुंदा भाई जे किसे च जुरत हैगी ना मेरे नाल तुरो मैं जाके पुछदा मैं उत्थे क्यों नहीं गया दरबार साहब पुछण मैनू अपने वाले ने ढा लेना सी भाई अकाल तख्त साहब ते राहुल गांधी आया कौन दा पुछण वाला उन्होंने कहना ही जिहड़े नाल उहदे तुरे फिरदे आ ना अपने जिन्हां पग्गां च सिर फसाए आ ये लगनी कौड़ी है वैसे पर है सच ये पग्गां च जिन्हां सिर फसाए ना भाई उन्होंने नहीं पुछना सी भाई तू कौन उन्हां नूं पुछण वाला सानू धर्म दे ठेकेदारां ने सोशल मीडिया ते ये धमका दिता भी ये मोने कोने अज गल करनगे सानू सिखाउणगे पर मैनू लगदा जिन्नी क जमीर साडे च ज्यौंदी है ना ताडे च है नहीं। सत श्री अकाल पंजाब प्रथम टीवी देख रहे हो मैं संसारदीप सिंह पिछले दिनी कांग्रेस के वड्डे आगू राहुल गांधी दरबार साहब के विच आउंदे ने जिस तो बाद उन्हां दे वल्लों दरबार साहब की रहत मर्यादा के अनुसार सेवा की जाती उन्हां दे वल्लों सफाई की जाती है पर उन्हां दी इस फेरी तो बाद लगातार राहुल गांधी का विरोध किया जा रहा क्योंकि 1984 के अकाल तख्त साहब उपर हुए हमले को लेके हाले तक भी कांग्रेस के उपर या गांधी परिवार के उपर निशाने लगाए जा रहे हैं। नौजवान हरकीरत सिंह राजस्थानी साढ़े नाल मौजूद आ जिहड़ा लगातार राहुल गांधी को टारगेट करता आ रहा है जदों भी राहुल गांधी पंजाब की फेरी ते आउंदे ने
जां दरबार साहब दे विच शरदा भावना दे नाल नतमस्तक हुंदे ने तां हरकीरत लगातार उन्हां नूं टारगेट करदा। गलबात हरकीरत दे नाल करदे हां। हरकीरत भाई सत श्री अकाल। सत श्री अकाल भाई। भाई जदों दे तुसीं इस जगह दे उपर पहुंचे हो मैनूं महसूस हो रहा कि हरकीरत तो पहलां वाला हरकीरत नहीं, हरकीरत थोड़ा घुटिया घुटिया महसूस कर रहा, क्यों? देखो अपना जिहड़ा दौर शुरू होया सी ना, जां अपनी गलबात शुरू हुई सी संसार वीरे, ओह मोर्चे तो शुरू हुई सी। मोर्चे तो बाद लोगों ने बहुत प्यार दिता, वीडियोज़ चलिया, आपां गलबात करनी शुरू की। उहदे विच ही आपां ना राहुल गांधी की गल की सी। कल दा ना मन दे विच जदों दा ओह दरबार साहब आके मत्था टेक रहा, एक ना मन दे विच एक खेड़ा भी है भी हाँ जिहड़े गुनाहगार सीगे सिख पंथ दे जां अकाल तख्त साहब दे, ओह गुरु घर आए है, ओह आके माफ़ी मांगदे आ जां नीवें हुंदे, ओह मनदे आ भी इहनां बिना साडा सरना नहीं, ना तो अकाल तख्त साहब बिना सरना, ना सिख पंथ बिना सरना, है ना। पर मन दे विच एक खदशा वो ये है भी ये आए किहड़े, मन दे विच की टारगेट लैके आए है, ये नीवें हो के आए है या ये राजनीति करन आए है या ये पश्चाताप करन आए है भी हाँ असीं मानते हैं जी साडी पार्टी तो या साडे पुरवजां तो गलती हुई है। मैं एक गल कहना चाहुंदा है, मैनू बहुतियां गल्लां घुमा के नहीं करनियां आउंदियां संसार वीरे, तुहानू भी पता आपां पंजाबी मूँह फट जे बंदे ना तो आपां किसे पार्टी नाल बिलोंग करदे आ, अपनी कोई भी पार्टी नहीं। जे अज आपां कांग्रेस दा लीडर है बहुत तकड़ा राहुल गांधी मेन सेंटर तो, है ना, जे कोई अज अपना इंटरव्यू सुन के पिछली बार भी लोगों ने कहा जी ये अकाली है जी RSS का बंदा है जी ये मोना कोना ये गल करूगा, मैं एक गल करना है अज मन दे विच बहुत दुख है भी अकाल तख्त साहब ते उहनू 2 दिन हो गए सेवा करदे नूं, कोई भी इहो जिहा कोई जथेदार या कोई इहो जिहा पंथ प्रबंधक या कोई शख्सियत ऐसी है नहीं जिहड़ा उहनू यार बिठा के पुछे भी तुसीं किस मकसद तों आए हो। गुरु घर आउंदे आ बहुत वधिया गल है, चारे दरवाजे, चार दरवाजे गुरु रामदास पातशाह ने रखाए से, चारे दरवाजे का मकसद है भी कोई भी आवे सानू किसी नाल भी कोई ला जो साडी दुश्मनी है बाहरों बाहर है, जिहड़ा नीवा होके गुरु घर आ गया ना वह प्रवान है, जे प्रवान है तू आके मन्ने तो सही। भाई पर तुसी कहने हो मन्ने तो सही जां तुसी अकाल तख्त साहब दे गुनाहगार एक शब्द विच वरत्या, बिल्कुल बिल्कुल है। राहुल गांधी किवें गुनाहगार? राहुल गांधी वीरे कई बार ना की हुंदा भी दादे दीआं कीतीआं पोते पोतियां नूं भी वढ़णियां पैंदियां बीजियां, है ना, कई बार हत्थां नाल दित्तियां दंदां नाल भी नहीं खुलदियां। जे राहुल गांधी उसे कुर्सी ते उसे पार्टी दा दावेदार ते हकदार है जिहड़ी इंदिरा गांधी दी सरप्रस्ती च चलदी सी कांग्रेस, उही उन्हां दा परिवार उही जद्दी जायदाद उही विरासत उन्हां दी यूज करदा, जां तां राहुल गांधी इह गल कह देवे भी नहीं मैं कांग्रेस दा अहुदेदार किसे होर नूं लाउणा जी, मेरा कोई लैणा देणा ही नहीं। ये चीज़ तां तुसीं मानदे हो, उन्हां दा सारा कुछ उन्हां दी प्रथा जिहड़ी सारी चलदी आ रही है, जमीन जायदाद राजनीति सारियां जिहड़ी उहदी इक पोजिशन है उह तो उहदी दादी वल्लों दित्ती हुई है, उह तां आप जमदे नूं मिली है ना उहनूं, ਉਹਦੀ ਹੈ ਨਾ ਤੇ ਜ਼ਿੰਮੇਦਾਰ ਉਹ ਹੋਇਆ ਭਾਜੀ, ਅੱਜ ਉਹ ਹੈ ਨਹੀਂ ਤਾਂ ਉਹ ਜ਼ਿੰਮੇਦਾਰ ਹੋਏ। ਬਾਈ ਪਰ ਵਿਰਾਸਤ ਤੁਸੀਂ ਦੱਸਿਆ ਕਿ ਉਹਨਾਂ ਦਾ ਪੈਸਾ ਜਾਂ ਉਹਨਾਂ ਦਾ ਹੋਰ ਵੀ ਕੁਝ, ਇਹ ਪੋਲਿਟਿਕਸ ਜਿਹੜੀ ਆ ਰਾਹੁਲ ਗਾਂਧੀ ਨੂੰ ਵਿਰਾਸਤ ਦੇ ਵਿੱਚ ਮਿਲੀ ਆ, ਫਿਰ ਜੇਕਰ ਰਾਹੁਲ ਗਾਂਧੀ ਦੇ ਦਾਦੀ ਇੰਦਰਾ ਗਾਂਧੀ ਤੋਂ ਕੋਈ ਗਲਤੀ ਹੋਈ ਸੀ ਤਾਂ ਉਸਦੀ ਸਜ਼ਾ ਰਾਹੁਲ ਗਾਂਧੀ ਥੋੜ੍ਹੀ ਨਾ ਭੁਗਤੇਗਾ ਯਾਰ। ਰਾਹੁਲ ਗਾਂਧੀ ਤਾਂ ਕਿਉਂਕਿ 70 ਦੇ ਆਸ ਪਾਸ ਦਾ ਰਾਹੁਲ ਗਾਂਧੀ ਦਾ ਜਨਮ ਹੈਗਾ, ਰਾਹੁਲ ਗਾਂਧੀ 84 ਦੇ ਹਮਲੇ ਵੇਲੇ ਬਹੁਤ ਛੋਟੇ ਸੀ, ਸ਼ਾਇਦ ਰਾਹੁਲ ਗਾਂਧੀ ਨੂੰ ਤਾਂ ਉਸ ਸਮੇਂ ਸਮਝ ਵੀ ਨਹੀਂ ਹੋਣੀ ਕਿ ਹੋ ਕੀ ਰਿਹਾ, ਮੇਰੀ ਦਾਦੀ ਦੇ ਵੱਲੋਂ ਕੀ ਕਾਰਵਾਈ ਕਰਵਾਈ ਜਾ ਰਹੀ ਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕੌਣ ਨੇ ਜਾਂ ਜਨਰਲ ਸਵੇਗ ਸਿੰਘ ਜੀ ਕੌਣ ਨੇ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਈ। ਇਸ ਗੱਲ 'ਤੇ ਨਾ ਮੈਨੂੰ ਹਾਸਾ ਆਉਂਦਾ, ਇਹ ਸਵਾਲ ਤੁਸੀਂ ਨਹੀਂ ਪੁੱਛਿਆ ਬਾਈ, ਕੱਲ੍ਹ ਦੀ ਮੇਰੇ ਨਾਲ ਜਿਹਦੀ ਵੀ ਗੱਲ ਹੋਈ ਹੈ ਨਾ ਉਹਨੇ ਇਹ ਸਵਾਲ ਪੁੱਛਿਆ ਵੀ ਇਹਦੇ ਵਿੱਚ ਰਾਹੁਲ ਗਾਂਧੀ ਦਾ ਕੀ ਦੋਸ਼ ਹੈ, ਹਰੇਕ ਨੇ ਇਹ ਸਵਾਲ ਪੁੱਛਿਆ। ਯਾਰ ਮੈਂ ਤੁਹਾਨੂੰ ਜਦੋਂ ਇਹ ਗੱਲ ਪਹਿਲਾਂ ਹੀ ਕਹਿ ਤੀ, ਸੋ ਹੱਥ ਰੱਸਾ ਸਿਰੇ 'ਤੇ ਗੰਢ ਵੀ ਉਹ ਉਹਨਾਂ ਦਾ ਪਰਿਵਾਰ ਦਾ ਮੈਂਬਰ ਹੈ, ਉਹਨਾਂ ਦੀ ਰਾਜਨੀਤੀ ਉਹ ਯੂਜ਼ ਕਰ ਰਿਹਾ, ਉਹਨਾਂ ਦੀ ਪੋਸਟ 'ਤੇ ਹੈ, ਜਾਂ ਤਾਂ ਉਹ ਕਾਂਗਰਸ ਦੇ ਨਾਲ ਨਾ ਹੁੰਦਾ ਉਹ ਕਿਸੇ ਅਦਰ ਪਾਰਟੀ 'ਚ ਹੋ ਜਾਂਦਾ, ਉਹ ਕਿਸੇ ਅਦਰ ਪਾਰਟੀ 'ਚ ਚਲਾ ਜਾਂਦਾ। ਜਦੋਂ ਉਹ ਭਾਜੀ ਉਹਨਾਂ ਦਾ ਦਿੱਤਾ ਯੂਜ਼ ਕਰਦਾ, ਉਹਨਾਂ ਦਾ ਕਿੱਤਾ ਯੂਜ਼ ਕਰਦਾ, ਉਹਨਾਂ ਦੀ ਰਾਜਨੀਤੀ ਯੂਜ਼ ਕਰਦਾ, ਤਾਂ ਹੱਕਦਾਰ ਵੀ ਹੋਇਆ ਜਦੋਂ। ਅੱਛਾ ਇੱਕ ਗੱਲ ਹੋਰ, ਪੰਜਾਬ ਦੇ ਵਿੱਚ ਆਉਂਦਾ ਤਾਂ ਕੋਈ ਬਿਆਨ ਨਹੀਂ ਦਿੰਦਾ, ਜਦੋਂ ਅਦਰ ਸਟੇਟ ਦੇ ਵਿੱਚ ਚੱਲ ਜਾਂਦਾ ਰਾਹੁਲ ਗਾਂਧੀ ਜਾ ਕੇ ਕੀ ਕਹਿੰਦਾ, ਮੇਰੀ ਦਾਦੀ ਨੇ ਦੇਸ਼ ਵਾਸਤੇ ਸ਼ਹੀਦੀ ਦਿੱਤੀ ਹੈ, ਇਹਦਾ ਮਤਲਬ ਫਿਰ ਅਸੀਂ ਗਲਤ ਹੈ, ਇਹ ਫਿਰ ਗਲਤ, ਇਹ ਸਹੀ ਮੰਨਦੇ ਵੀ ਅਕਾਲ ਤਖ਼ਤ ਸਾਹਿਬ ਤੇ ਜੋ ਹੋਇਆ, ਇਹ ਤੁਹਾਡੀ ਗੱਲ ਦਾ ਜਵਾਬ ਹੈ ਵੀ ਇਹ ਫਿਰ ਇਹ ਦਾਦੀ ਦਾ ਨਾਮ ਉੱਥੇ ਕਿਉਂ ਯੂਜ਼ ਕਰਦਾ? ਚਾਹੁੰਦੇ ਕੀ ਹੋ? ਚਾਹੁੰਦੇ ਰਾਹੁਲ ਗਾਂਧੀ ਮਾਫੀ ਮੰਗੇ? ਨਹੀਂ, ਰਾਹੁਲ ਗਾਂਧੀ ਨਾ ਮਾਫੀ ਮੰਗੇ ਭਾਜੀ, ਅਸੀਂ ਇਹ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਇਹਨਾਂ ਦੀ ਸਾਰੀ ਜਿਹੜੀ ਟੀਮ ਹੈ ਨਾ ਕਾਂਗਰਸ ਦੀ। ਅੱਛਾ ਸਭ ਤੋਂ ਵੱਡੀ ਗੱਲ, ਅੱਜ ਤੱਕ ਕਿਸੇ ਵੀ ਕਾਂਗਰਸੀ ਲੀਡਰ ਨੇ ਮਾਫੀ ਨਹੀਂ ਮੰਗੀ 1984 ਨੂੰ ਲੈ ਕੇ, ਕਿੰਨੇ ਮੰਗੀ ਹੈ? ਸਰਦਾਰ ਮਨਮੋਹਨ ਸਿੰਘ ਨੇ, ਪਰ ਇੱਕ ਰੁਤਬੇ ਤੇ ਤਾਂ ਬੈਠੇ ਸੀ, ਰੁਤਬੇ ਤੇ ਬੈਠੇ ਸੀ, ਇੱਕ ਪ੍ਰਧਾਨ ਮੰਤਰੀ ਸੀ, ਚੁਣੇ ਹੋਏ ਨੁਮਾਇੰਦੇ ਸੀ। ਤੁਹਾਨੂੰ ਵੀ ਪਤਾ ਵੀ ਪ੍ਰਧਾਨ ਮੰਤਰੀ ਉਸ ਟਾਈਮ ਕਹਿਣ ਕੌਣ ਸੀ? ਤੁਹਾਨੂੰ ਵੀ ਪਤਾ ਕੌਣ ਸੀ?
ਭਾਜੀ ਸਾਰੀ ਸਰਕਾਰ ਉਹਨਾਂ ਦੇ ਵੱਲੋਂ ਚੱਲਦੀ ਸੀ, ਮਨਮੋਹਨ ਸਿੰਘ ਨੂੰ ਤੇ ਇੱਕ ਡਮੀ ਯੂਜ਼ ਕਰਦੇ ਸੀ। ਮਨਮੋਹਨ ਸਿੰਘ ਜੀ ਤੋਂ ਮਾਫੀ ਮੰਗਾਈ, ਉਹ ਤਾਂ ਸਾਡੇ ਸਿੱਖ ਭਾਈਚਾਰੇ ਦੇ ਸੀਗੇ। ਕਾਂਗਰਸ ਦੇ ਕਿਸੇ ਵੀ ਲੀਡਰ ਨੇ ਅੱਜ ਤੱਕ ਭਾਜੀ ਦਰਬਾਰ ਸਾਹਿਬ ਆ ਕੇ ਜਾਂ ਇੰਟਰਨੈਸ਼ਨਲ ਮੀਡੀਆ ਤੇ ਜਾਂ ਲਿਖਤੀ ਰੂਪ ਦੇ ਵਿੱਚ ਅੱਜ ਤੱਕ ਨਹੀਂ ਕਿਹਾ ਵੀ ਜਿਹੜਾ 1984 ਦੇ ਵਿੱਚ ਕਤਲੇਆਮ ਹੋਇਆ, ਚਾਹੇ ਉਹ ਦਿੱਲੀ ਦੇ ਵਿੱਚ ਹੋਇਆ, ਚਾਹੇ ਉਹ ਅਕਾਲ ਤਖ਼ਤ ਸਾਹਿਬ ਤੇ ਹੋਇਆ ਹਮਲਾ, ਢੇਰ ਢਾਰੀ ਕੀਤਾ, ਉਹ ਚਾਹੇ ਕਿਤੇ ਵੀ ਜੋ ਵੀ ਹੋਇਆ, ਅੱਜ ਤੱਕ ਉਹਨਾਂ ਨੇ ਨਹੀਂ ਕਿਹਾ ਵੀ ਸਾਡੀ ਕਾਂਗਰਸ ਤੋਂ ਗਲਤੀ ਹੋਈ ਸੀ। ਅੱਜ ਤੱਕ ਉਹਨਾਂ ਨੇ ਲਿਖਤੀ ਰੂਪ 'ਚ ਕਿਤੇ ਨਹੀਂ ਮੰਨਿਆ। ਰਾਹੁਲ ਗਾਂਧੀ ਦੇ ਉੱਪਰ ਤੁਸੀਂ ਸਵਾਲ ਖੜੇ ਕਰ ਰਹੇ ਹੋ, ਉਹਨਾਂ ਨੂੰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜੇ ਕਰ ਰਹੇ ਹੋ ਕਿ ਉਹ ਕਾਂਗਰਸ ਦੀ ਨੁਮਾਇੰਦਗੀ ਕਰਦੇ। ਬਿਲਕੁਲ ਸਹੀ ਹੈ ਨਾ, ਬਿਲਕੁਲ ਜਮਾ। ਪਰ ਫਿਰ ਡਾਕਟਰ ਮਨਮੋਹਨ ਸਿੰਘ ਨੇ ਵੀ ਕਾਂਗਰਸ ਦੀ ਨੁਮਾਇੰਦਗੀ ਕੀਤੀ, ਉਹਨਾਂ ਨੂੰ ਇੱਕ ਸਿੱਖ ਹੋਣ ਕਰਕੇ ਤੁਸੀਂ ਕਲੀਨ ਚਿੱਟ ਦੇ ਦੋਗੇ ਨਾ? ਕਲੀਨ ਚਿੱਟ ਕਿਹਨੇ ਦਿੱਤੀ ਹੈ? ਉਹਨਾਂ ਨੇ ਤਾਂ ਆਪ ਮਾਫੀ ਮੰਗੀ ਸੀਗੀ। ਜਿਨ੍ਹਾਂ ਨੇ ਕਲੀਨ ਚਿੱਟ ਦਿੱਤੀ ਹੈ, ਮੇਰੇ ਨੌਲੇਜ ਦੇ ਵਿੱਚ ਇਹ ਹੈ ਨਹੀਂ ਵੀ ਕਿਸੇ ਨੇ ਅੱਜ ਤੱਕ ਕਾਂਗਰਸ ਨੂੰ ਕਲੀਨ ਚਿੱਟ ਦੇਤੀ ਹੋਵੇ। ਇਹ ਤਾਂ ਵੋਟਾਂ ਦੀ ਰਾਜਨੀਤੀ ਕਰਨਾ ਹੈ। 2024 ਆ ਗਿਆ, ਹੁਣ ਵੋਟਾਂ ਲੈਣੀਆਂ ਇਹਨਾਂ ਨੇ, ਦੁਬਾਰਾ ਸਰਕਾਰ ਬਣਾਉਣੀ ਪੰਜਾਬ ਦੇ ਵਿੱਚ। ਲਾਂਤਾ ਤੇ ਆਪਣੇ ਵਾਲੇ ਤਾਂ ਕਮਲੇ ਤਾਂ ਆਪਣੇ ਵਾਲੇ ਆ। ਆ ਹੁਣ ਆ ਗਿਆ ਦਰਬਾਰ ਸਾਹਿਬ ਆ ਕੇ, ਅਖੇ ਜੀ ਉਹ ਦੇਖੋ ਸੇਵਾ ਬਹੁਤ ਕਰਦਾ। ਉਹ ਯਾਰ ਤੁਸੀਂ ਸਾਰੀਆਂ ਛੱਡੋ, ਮੇਰੇ ਵਰਗਾ ਮੋਨਾ ਕੋਨਾ ਚੋਰ ਜਾ ਕੇ ਉੱਥੇ ਜਾ ਕੇ ਕੁਛ ਗਲਤੀ ਕਰਕੇ ਬਾਅਦ 'ਚ। ਅੱਛਾ ਮੈਨੂੰ ਇੱਕ ਗੱਲ ਦੱਸੋ, ਅਕਾਲੀ ਫੂਲਾ ਸਿੰਘ ਜੀ ਹੁੰਦੇ ਸੀ, ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕੋੜਿਆਂ ਦੀ ਸਜ਼ਾ ਲਾਤੀ ਸੀ, ਚਾਹੇ ਉਹ ਕੋੜਿਆਂ ਦੀ ਸਜ਼ਾ ਬਾਅਦ 'ਚ ਸੰਗਤ ਦੀ ਬੇਨਤੀ ਤੇ ਉਹ ਸੇਵਾ ਦੇ ਵਿੱਚ ਤਬਦੀਲ ਹੋ ਗਈ ਵੀ ਭਾਈ ਨਹੀਂ ਇਹ ਸਾਡੇ ਪੰਥ ਦੇ ਰਾਜੇ ਨੇ, ਹਨਾ, ਮਹਾਰਾਜੇ ਬਹੁਤ ਵੱਡੀ ਪਦਵੀ ਹੈ, ਵੀ ਅਕਾਲੀ ਫੂਲਾ ਸਿੰਘ ਜੀ ਤੋਂ ਮਾਫੀ ਮੰਗੀ ਸੰਗਤ ਨੇ ਵੀ ਨਹੀਂ ਇਹਨਾਂ ਨੂੰ ਕੋਈ ਹੋਰ ਸਜ਼ਾ ਤਬਦੀਲ ਕਰ ਦਿਓ। ਕੋਈ ਅੱਜ ਅਕਾਲੀ ਫੂਲਾ ਸਿੰਘ ਵਰਗਾ ਉੱਥੇ ਹੈ ਨਹੀਂ ਸੀ ਯਾਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1925 ਤੋਂ ਹੋਂਦ 'ਚ ਹੈ, ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰ ਰਹੇ ਹੈ। 1925 ਤੇ 84 'ਚ ਕਤਲੇਆਮ ਹੋਇਆ, 84 ਦੇ ਵਿੱਚ ਸਾਰਾ ਕੁਛ ਹੋਇਆ, ਉਹੀ ਰਾਹੁਲ ਗਾਂਧੀ ਹੁਣ ਸੇਵਾ ਸੰਭਾਲ ਕੌਣ ਕਰਦਾ? ਦਰਬਾਰ ਸਾਹਿਬ ਸੇਵਾ ਸੰਭਾਲ ਕੌਣ ਕਰਦਾ ਤੁਸੀਂ ਦੱਸੋ ਮੈਨੂੰ? ਸ਼੍ਰੋਮਣੀ ਕਮੇਟੀ ਕਰਦੀ ਹੈ ਨਾ, ਤੇ ਸ਼੍ਰੋਮਣੀ ਕਮੇਟੀ ਦਾ ਹੱਕ ਨਹੀਂ ਬਣਦਾ ਵੀ ਉਹਨੂੰ ਬਿਠਾ ਕੇ ਪੁੱਛਣ ਤੂੰ ਆਇਆ? ਬਹੁਤ ਵਧੀਆ ਗੱਲ ਹੈ, ਤੇਰਾ ਵੈਲਕਮ ਹੈ, ਤੂੰ ਸਾਡੇ ਕੋਲ ਕੋਈ ਵੀ ਆਵੇ, ਜਿਹੜੇ ਮਰਜ਼ੀ ਧਰਮ ਦਾ ਆਵੇ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਧਰਮ ਤਾਂ ਅਸੀਂ ਮੰਨਦੇ ਨਹੀਂ, ਸਰਵ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ ਇਸ ਤਾਂ ਮੰਨਦੇ ਨਹੀਂ ਅੱਜ ਤੱਕ ਕੋਈ, ਅਸੀਂ ਤਾਂ ਜਾਤ ਪਾਤ 'ਤੇ ਤਾਂ ਵਿਸ਼ਵਾਸ ਕਰਦੇ ਨਹੀਂ। ਪਰ ਇੱਕ ਗੁਨਾਹਗਾਰ ਆਇਆ ਯਾਰ। ਅੱਛਾ ਇੱਕ ਚੀਜ਼ ਮੈਨੂੰ ਦੱਸਿਓ, ਅੱਜ ਜੇ ਤੁਹਾਡੀ ਕਿਸੇ ਨਾਲ ਲੜਾਈ ਹੋ ਜੇ ਨਾ, ਅੱਜ ਜੇ ਤੁਹਾਡੀ ਕਿਸੇ ਨਾਲ, ਮੇਰੀ ਤੁਹਾਡੇ ਨਾਲ, ਤੂੰ ਮੈਂ ਹੁਣ ਹੋ ਜੇ ਨਾ, ਤੁਸੀਂ ਮਰਦੇ ਦਮ ਤੱਕ ਨਹੀਂ ਭੁੱਲਣਾ ਵੀ ਮੈਨੂੰ ਰਾਜਸਥਾਨੀ ਨੇ ਕੁਛ ਕਿਹਾ ਸੀ? ਪਰ ਬਾਈ ਤੁਸੀਂ ਲਗਾਤਾਰ ਰਾਹੁਲ ਗਾਂਧੀ ਉਹਨਾਂ ਨੂੰ ਜਾਂ ਗਾਂਧੀ ਪਰਿਵਾਰ ਨੂੰ ਟਾਰਗੇਟ ਕਰਦੇ ਰਹੇ ਹੋ, ਸਿੱਖੀ ਸਿਧਾਂਤਾਂ ਦਾ ਹਵਾਲਾ ਦਿੰਦੇ ਹੋ ਕਿ ਸਿੱਖੀ ਦੇ ਜਿਹੜੇ ਆਪਣੇ ਦੁਸ਼ਮਣਾਂ ਨੂੰ ਸਿੱਖ ਕਦੇ ਵੀ ਛੱਡਦੇ ਨਹੀਂ ਨੇ, ਜਾਂ ਰਾਹੁਲ ਗਾਂਧੀ ਦੇ ਪਰਿਵਾਰ ਨੇ ਜਿਹੜਾ ਉਹ ਵੱਡਾ ਗੁਨਾਹ ਜਿਹੜਾ ਉਹਨਾਂ ਦੀ ਦਾਦੀ ਦੇ ਵੱਲੋਂ ਕੀਤਾ ਗਿਆ ਸੀ। ਪਰ ਸਿੱਖਾਂ ਦਾ ਤਾਂ ਇੱਕ ਇਹ ਵੀ ਫਲਸਫਾ ਹੈਗਾ ਕਿ ਜਿਹੜਾ ਚੜ੍ਹ ਕੇ ਆਊਗਾ ਉਹਨੂੰ ਤੇਗ ਦੇ ਦੇਵਾਂਗੇ, ਜਿਹੜਾ ਨਿਮਕੇ ਆਊਗਾ ਉਹਨੂੰ ਦੇਗ ਦੇ ਦੇਵਾਂਗੇ। ਰਾਹੁਲ ਗਾਂਧੀ ਤਾਂ ਨਿਮਕੇ ਆਇਆ ਸੀ ਇੱਕ ਸੇਵਾਦਾਰ ਦੇ ਤੌਰ ਤੇ, ਤੁਸੀਂ ਉਹ ਵੀਡੀਓਜ਼ ਦੇਖੀਆਂ ਹੋਣੀਆਂ ਰਾਹੁਲ ਗਾਂਧੀ ਦੀਆਂ ਸੇਵਾ ਕਰਦੇ ਦੀਆਂ, ਸ਼ਰਧਾਲੂ ਦੇ ਤੌਰ ਤੇ ਆਇਆ ਸੀ। ਨਿਮਕੇ ਆਇਆ ਭਾਜੀ, ਦੇਗ ਦਿੱਤੀ ਤਾਂ ਹੈ, ਹੁਣ ਤੇਗ ਕਦੋਂ ਦੇਣੀ ਹੈ? ਨਿਮਕੇ ਆਇਆ ਠੀਕ ਹੈ, ਦਰਬਾਰ ਸਾਹਿਬ ਮੱਥਾ ਟੇਕਦਾ ਹੈ, ਪਰ ਉਹ ਪ੍ਰਚਾਰ ਵਾਸਤੇ ਉਹ ਪ੍ਰਚਾਰ ਕਰਦਾ ਹੈ, ਕਾਂਗਰਸ ਦਾ ਪ੍ਰਚਾਰ ਕਰੂਗਾ ਨਾ ਪੰਜਾਬ ਦੇ ਵਿੱਚ। ਹੁਣ ਜਾਂ ਤਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਵਾਪਸ ਮੁੜ ਜਾਵੇ, 2024 ਦੇ ਇਲੈਕਸ਼ਨ ਆਉਣਗੇ ਪੰਜਾਬ ਨਾ ਆਵੇ, ਉਹਨੇ ਪੰਜਾਬ 'ਚ ਆ ਕੇ ਭਾਜੀ ਆਪਣਾ ਪ੍ਰਚਾਰ ਵੀ ਤਾਂ ਕਰਨਾ, ਇਹ ਵੀ ਤਾਂ ਦੇਖੋ ਤੁਸੀਂ। ਅੱਛਾ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਹੋ ਵੀ ਜਿਹੜਾ ਚੜ੍ਹ ਕੇ ਆਊਗਾ ਉਹਨੂੰ ਤੇਗ ਦੇ ਦੇਵਾਂਗੇ, ਜਿਹੜਾ ਨਿਭ ਕੇ ਆਊਗਾ ਉਹਨੂੰ ਦੇਗ ਦੇ ਦੇਵਾਂਗੇ, ਮੈਂ ਮੰਨਦਾ ਇਹ ਚੀਜ਼, ਇਹ ਮੈਂ ਆਪ ਕਹਿਣਾ ਤੁਹਾਡੇ ਨਾਲ ਬਹੁਤ ਵਾਰ ਆਪਾਂ ਗੱਲਾਂ 'ਚ ਕਹੀ ਵੀ ਹੈ, ਪਰ ਮੈਨੂੰ ਇੱਕ ਗੱਲ ਦੱਸੋ, ਜਿਨ੍ਹਾਂ ਨੇ ਅਕਾਲ ਤਖ਼ਤ ਸਾਹਿਬ ਦੀ ਬੇਅਦਬੀ ਦਾ 1984 'ਚ ਭਾਈ ਸਤਵੰਤ ਸਿੰਘ ਅਤੇ ਭਾਈ ਬੇਅੰਤ ਸਿੰਘ ਨੇ ਬਦਲਾ ਲਿਆ ਸੀ, ਤੁਸੀਂ ਕਿੰਨੇ ਕੁ ਲੋਕ ਆ ਜਾਂ ਆਪਣੇ ਸੁਣਨ ਵਾਲੇ ਕਿੰਨੇ ਕੁ ਅਜੇ ਕਮੈਂਟਾਂ 'ਚ ਦੱਸ ਦੇਣ, ਕਿੰਨੇ ਕੁ ਉਹਨਾਂ ਨੂੰ ਸ਼ਹੀਦ ਮੰਨਦੇ ਆ? ਅੱਧਾ ਪੰਥ ਦੇ ਆਪਣਾ ਉਹਨਾਂ ਨੂੰ ਅੱਤਵਾਦੀ ਕਹੀ ਜਾਂਦਾ। ਹਿੰਦੁਸਤਾਨ, ਭਾਰਤ ਦੇ ਕਾਨੂੰਨ, ਉਹਨਾਂ ਨੇ ਉਹਨਾਂ ਨੂੰ ਅੱਤਵਾਦੀ ਕਿਹਾ, ਉਹਨਾਂ ਨੇ ਤਾਂ ਬਦਲਾ ਲਿਆ ਸੀ। ਅੱਛਾ ਤੁਸੀਂ ਫਿਰ ਗੱਲ ਕਰਦੇ ਹੋ ਜੀ ਨਿਭ ਕੇ ਆਊਗਾ ਦੇਖ ਦੇ ਦੇਵਾਂਗੇ, ਤੁਸੀਂ ਉਹਨਾਂ ਨੂੰ ਤਾਂ ਯਾਰ ਜਿਨ੍ਹਾਂ ਨੇ ਬਦਲਾ ਲਿਆ ਸੀ ਉਹਨਾਂ ਨੂੰ ਤਾਂ ਤੁਸੀਂ ਅੱਤਵਾਦੀ ਕਹੀ ਜਾਂਦੇ ਹੋ ਅੱਜ ਤੱਕ। ਪਰ ਦੇਸ਼ ਦੇ ਕਾਨੂੰਨ ਤਾਂ ਭਾਜੀ ਭਗਤ ਸਿੰਘ ਨੂੰ ਵੀ ਅੱਤਵਾਦੀ ਕਹਿੰਦਾ ਅੱਜ ਤੱਕ। ਉੱਦਾਂ ਆਪਣੀ ਪੰਜਾਬ ਦੇ ਵਿੱਚ ਬਹੁਤ ਅਸੀਂ ਭਗਤ ਸਿੰਘ, ਭਗਤ ਸਿੰਘ ਦੇ ਫਲਸਫੇ 'ਤੇ ਚੱਲਦੇ ਹਾਂ, ਭਗਤ ਸਿੰਘ ਵਾਲੀ ਸਰਕਾਰ ਬਣਾਵਾਂਗੇ, ਭਗਤ ਸਿੰਘ ਵਰਗੇ ਬਣਾਂਗੇ, ਭਗਤ ਸਿੰਘ ਨੂੰ ਤਾਂ ਅੱਜ ਤੱਕ ਅੱਤਵਾਦੀ ਕਹੀ ਜਾਂਦੇ ਆ ਬਾਈ, ਤੁਸੀਂ ਵਿਰੋਧ ਤਾਂ ਕਰ ਰਹੇ ਹੋ। ਬਿਲਕੁਲ, ਮੈਨੂੰ ਇੱਕ ਗੱਲ ਦੱਸੋ, ਮੈਂ ਗੱਲ ਜਿਹੜੀ ਸ਼ੁਰੂ ਕੀਤੀ ਹੈ, ਅੱਛਾ ਤੁਸੀਂ ਉਹਨਾਂ ਨੂੰ ਅੱਤਵਾਦੀ ਕਹਿਤਾ ਜਿਨ੍ਹਾਂ ਨੇ ਅਕਾਲ ਤਖ਼ਤ ਸਾਹਿਬ ਦੀ ਬੇਅਦਬੀ ਦਾ ਬਦਲਾ ਲਿਆ 1984 'ਚ, ਭਾਈ ਸਤਵੰਤ ਸਿੰਘ ਅਤੇ ਭਾਈ ਬੇਅੰਤ ਸਿੰਘ, ਉਸ ਤੋਂ ਪਹਿਲਾਂ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ, ਉਹਨਾਂ ਨੇ ਵੀ ਮੱਸਾ ਰੰਗੜ ਦਾ ਸਿਰ ਵੱਢ ਕੇ ਬਦਲਾ ਲਿਆ। 18ਵੀਂ ਸਦੀ ਦੇ ਵਿੱਚ 10 ਵਾਰ ਅਕਾਲ ਤਖ਼ਤ ਸਾਹਿਬ ਦੀ ਬੇਅਦਬੀ ਹੋਈ ਹੋਣੀ, ਸੋਰੀ ਹਰਿਮੰਦਰ ਸਾਹਿਬ 'ਤੇ ਹਮਲਾ ਹੋਇਆ ਹੋਣਾ 18ਵੀਂ ਸਦੀ ਦੇ ਵਿੱਚ, ਉਹਨਾਂ ਦਾ ਬਦਲਾ ਵੀ ਸਿੰਘ ਲੈਂਦੇ ਰਹੇ ਆ। ਜਹਾਂਗੀਰ ਆਇਆ, ਜਹਾਂਗੀਰ ਤੋਂ ਬਾਅਦ ਜਹਾਂਗੀਰ ਨੇ ਅਬਦਾਲੀ ਨੂੰ ਭੇਜਿਆ, ਉਸ ਤੋਂ ਬਾਅਦ ਭਾਜੀ ਬਾਬਾ ਦੀਪ ਸਿੰਘ ਜੀ ਹੁਣੀ ਸਾਬੋ ਕਿਤਲਮੰਡੀ ਤੋਂ ਆਏ ਆ, ਉਹਨਾਂ ਨੇ ਬਦਲਾ ਲਿਆ, ਅਸੀਂ ਉਹਨਾਂ ਨੂੰ ਤਾਂ ਨਹੀਂ ਕਹਿੰਦੇ, ਉਹਨਾਂ ਨੂੰ ਤਾਂ ਅਸੀਂ ਸ਼ਹੀਦ ਮੰਨਦੇ ਹਾਂ। ਪਰ ਬਾਈ
ਅਕਾਲ ਤਖਤ ਸਾਹਿਬ ਤੇ ਆ ਰਹੇ ਸੀ ਨਾ ਸ਼ਹੀਦ ਤਾਂ ਉਦੋਂ ਹੋਏ ਸੀ ਬਿਲਕੁਲ ਅਬਦਾਲੀ ਨਾਲ ਮੱਥਾ ਲਾਉਣ ਵਾਲੇ ਸੀ ਉਹਨਾਂ ਦੀ ਕੁਰਬਾਨੀ ਦੇ ਉੱਪਰ ਕੋਈ ਸਵਾਲ ਨਹੀਂ ਖੜੇ ਕੀਤੇ ਜਾ ਸਕਦੇ ਪਰ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਸੂਰਮੇ ਸੀ ਉਹਨਾਂ ਦਾ ਸਾਥ ਦਿੰਦੇ ਸੀ ਬਾਈ ਬਿਲਕੁਲ ਉਹਨਾਂ ਦੇ ਨਾਲ ਸਾਥ ਦਿੰਦੇ ਸੀ ਪਰ ਹੁਣ ਰਾਹੁਲ ਗਾਂਧੀ ਦਾ ਜਿਨ੍ਹਾਂ ਨੇ ਸਵਾਗਤ ਕੀਤਾ ਉਹ ਵੀ ਤਾਂ ਸਾਡੇ ਪੱਗਾਂ ਵਾਲੇ ਮੈਂ ਫਿਰ ਤੁਸੀਂ ਕਹੋਗੇ ਸੁਣਨ ਵਾਲੇ ਵੀ ਇਹ ਗੱਲ ਕਹਿਣਗੇ ਵੀ ਇੱਕੋ ਗੱਲ ਕਹੀ ਜਾਂਦਾ ਮੈਨੂੰ ਤਾਂ ਸਮਝ ਇੱਕੋ ਆਈ ਹੈ ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ ਡਰ ਲੱਗਦਾ ਆਪਣੇ ਯਾਰਾਂ ਤੋਂ ਮੈਨੂੰ ਤੁਸੀਂ ਮੋਨਾ ਘੋਨਾ ਕਹਿ ਦਿੰਦੇ ਹੋ ਤੁਸੀਂ ਬੋਲੋਗੇ ਤੁਹਾਨੂੰ ਵੀ ਮੋਨਾ ਘੋਨਾ ਕਹਿਣਗੇ ਸਾਨੂੰ ਪੰਥ 'ਚ ਪ੍ਰਵਾਨ ਨਹੀਂ ਕਰਦੇ ਵੀ ਇਹ ਮੋਨੇ ਘੋਨੇ ਕਿੱਥੇ ਗੱਲਾਂ ਕਰਦੇ ਆ ਪਰ ਹੁਣ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੈਠੇ ਆ ਜਾਂ ਸ਼੍ਰੋਮਣੀ ਕਮੇਟੀ ਵਾਲੇ ਬੈਠੇ ਆ ਉਹ ਤਾਂ ਮੋਨੇ ਘੋਨੇ ਹੈ ਨਹੀਂ ਉਹ ਪੁੱਛ ਲੈਣ ਵੀ ਭਾਈ ਤੁਸੀਂ 1984 'ਚ ਬੇਅਦਬੀ ਕੀਤੀ ਸੀ ਸਾਡੇ 'ਤੇ ਹਮਲਾ ਕੀਤਾ ਚੜ੍ਹ ਕੇ ਆਏ ਸੀ ਅੱਜ ਤੁਸੀਂ ਸਾਡੇ ਕੋਲ ਨਿਭ ਕੇ ਕਿਉਂ ਆਉਂਦੇ ਹੋ ਕਲੀਅਰ ਕਰੋ ਮਾਫੀ ਦੇ ਨਾਲ ਗੱਲ ਖਤਮ ਹੋ ਜਾਏਗੀ ਮਾਫੀ ਦੇ ਨਾਲ ਗੱਲ ਭਾਜੀ ਇੱਕ ਚਲੋ ਮਾਫੀ ਦੇ ਨਾਲ ਨਹੀਂ 1984 'ਚ ਜੋ ਹੋਇਆ ਕੋਈ ਨਹੀਂ ਭੁੱਲ ਸਕਦਾ ਸ਼ਾਇਦ ਆਪਣੇ ਵਾਲੇ ਭੁੱਲ ਗਏ ਭਾਈ ਕਮੀ ਤਾਂ ਇਹਨਾਂ ਦੀ ਹੈ ਸਾਡੇ ਵਾਲਿਆਂ ਦੀ ਹੈ ਆ ਸਾਡੇ ਵਾਲੇ ਭੁੱਲ ਗਏ ਕਿੰਨਿਆਂ ਕੁ ਨੂੰ 84 ਯਾਦ ਆ ਜਿਹਨਾਂ ਨੂੰ 84 ਯਾਦ ਹੁੰਦੀ ਨਾ ਅਕਾਲ ਤਖਤ ਸਾਹਿਬ ਤਾਂ ਇਹਨੂੰ ਪੁੱਛਦੇ ਬਾਹਰ ਨਿਕਲਦੇ ਨੂੰ ਚਾਹੇ ਅੰਦਰ ਵੜਦੇ ਨੂੰ ਨਾ ਪੁੱਛਦੇ ਬਾਹਰ ਨਿਕਲਦੇ ਨੂੰ ਜ਼ਰੂਰ ਪੁੱਛਦੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਕੌਣ ਬਣਾਉਂਦਾ ਰਿਹਾ ਆਪਣੇ ਵਾਲੇ ਬਣਾਉਂਦੇ ਰਹੇ ਆ ਉਹਦੇ ਕੌਣ ਲੈਂਦੇ ਰਹੇ ਆਪਣੇ ਵਾਲੇ ਲੈਂਦੇ ਰਹੇ ਆ ਅਤੇ ਅੱਜ ਤੱਕ ਉਹਦੇ ਹੈਗੇ ਵੀ ਆ ਚਾਹੇ ਮੰਨ ਲਿਆ ਵੀ ਇਹਨਾਂ ਦੇ ਭਾਂਡੇ ਖਿੱਲਰ ਗਏ ਜਮਾਂ ਆਪਾਂ ਕਿਸੇ ਪਾਰਟੀ ਨਾਲ ਬਿਲੋਂਗ ਨਹੀਂ ਕਰਦੇ ਕਲੀਅਰ ਕਰਦੇ ਹਾਂ ਪਰ ਇਹਨਾਂ ਦੇ ਭਾਂਡੇ ਖਿੱਲਰ ਗਏ ਕਿਤੇ ਤਾਂ ਸੁਣੀ ਜਾਂਦੀ ਹੈ ਬਾਈ ਤੁਸੀਂ ਨਾ ਇੱਕ ਗੱਲ ਵਾਰ ਵਾਰ ਕਹਿ ਰਹੇ ਹੋ ਕਿ ਰਾਹੁਲ ਗਾਂਧੀ ਪੰਜਾਬ 'ਚ ਪ੍ਰਚਾਰ ਕਰੇਗਾ ਹੁਣ ਜੇ ਕਿਸੇ ਵੀ ਪੋਲੀਟੀਕਲ ਲੀਡਰ ਨੇ ਆਪਣਾ ਪ੍ਰਚਾਰ ਕਰਨਾ ਜਾਂ ਆਪਣਾ ਕੰਮਕਾਰ ਸ਼ੁਰੂ ਕਰਨਾ ਚਾਹੇ ਤੁਸੀਂ ਹੋ ਚਾਹੇ ਮੈਂ ਆਪਣਾ ਕੰਮਕਾਰ ਸ਼ੁਰੂ ਕਰਨਾ ਗੁਰੂ ਘਰ ਦੇ ਵਿੱਚ ਦਰਸ਼ਨ ਤਾਂ ਕਰਦੇ ਹੀ ਕਰਦੇ ਆ ਰਾਹੁਲ ਗਾਂਧੀ ਦਾ ਕੰਮ ਆ ਪੋਲੀਟਿਕਸ ਰਾਹੁਲ ਗਾਂਧੀ ਪੋਲੀਟਿਕਸ ਕਰੇਗਾ ਜੇ ਉਹ ਗੁਰੂ ਘਰ ਦੇ ਵਿੱਚ ਦਰਸ਼ਨ ਕਰਦਾ ਗੁਰੂ ਦਾ ਆਪਣੇ ਦਾ ਆਸ਼ੀਰਵਾਦ ਲੈਂਦਾ ਉਸ ਨੂੰ ਵਿਸ਼ਵਾਸ ਦਰਬਾਰ ਸਾਹਿਬ ਦੀ ਮਹਿਮਾ ਦੇ ਉੱਪਰ ਹੈਗਾ ਤਾਂ ਤੁਹਾਨੂੰ ਇਤਰਾਜ ਕੀ ਆ ਕਿ ਉਹ ਰਾਜਨੀਤੀ ਕਰੇਗਾ ਉਹ ਆਪਣਾ ਕੰਮ ਕਰ ਰਿਹਾ ਉਹ ਇਤਰਾਜ ਤਾਂ ਭਾਜੀ ਕੁਛ ਵੀ ਨਹੀਂ ਗਾ ਇਤਰਾਜ ਸਿਰਫ ਇਸ ਗੱਲ ਦਾ ਵੀ ਅਕਾਲ ਤਖਤ ਸਾਹਿਬ ਦੀ ਬੇਅਦਬੀ ਹੋਈ ਸੀ ਉਹ ਲਿਖਤੀ ਰੂਪ ਦੇ ਵਿੱਚ ਜਾਂ ਲੋਕਾਂ ਦੇ ਸਾਹਮਣੇ ਮੰਨਦੇ ਕਿਉਂ ਨਹੀਂ ਗੇ ਉਹ ਰਾਜਨੀਤੀ ਵਾਸਤੇ ਇੱਥੇ ਆ ਜਾਂਦੇ ਆ ਬਾਹਰਲੀਆਂ ਸਟੇਟਾਂ 'ਚ ਜਾ ਕੇ ਕਹਿ ਦਿੰਦੇ ਆ ਯਾਰ ਸ਼ਹੀਦੀਆਂ ਹੋਈਆਂ ਸਾਡੀ ਦਾਦੀ ਨੇ ਸ਼ਹੀਦੀ ਦਿੱਤੀ ਹੈ ਉਹ ਕਿਉਂ ਨਹੀਂ ਕਹਿੰਦੇ ਵੀ ਸਾਡੀ ਦਾਦੀ ਤੋਂ ਗਲਤ ਹੋਈ ਹੈ ਸੱਜਣ ਕੁਮਾਰ ਜਗਦੀਸ਼ ਟਾਈਟਲਰ ਇਹ ਕਿਉਂ ਨਹੀਂ ਕਹਿੰਦੇ ਵੀ ਉਹਨਾਂ ਤੋਂ ਸਾਡੀ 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 ਕਾਂਗਰਸ ਦੇ ਸੀ ਉਹਨਾਂ ਤੋਂ ਗਲਤੀ ਹੋਈ ਹੈ ਇਹ ਕਿਉਂ ਨਹੀਂ ਮੰਨਦੇ ਉਹਨਾਂ ਨੂੰ ਤੇ ਉਹਦੇ ਦੇਈ ਜਾਂਦੇ ਆ ਕਹਿੰਦੇ ਕੋਰਟ ਦੇ ਵਿੱਚ ਪ੍ਰੂਫ ਨਹੀਂ ਹੋ ਰਿਹਾ ਕੋਈ ਕੋਰਟ ਦੇ ਵਿੱਚ ਤਾਂ ਪ੍ਰੂਫ ਹੋਣਾ ਨਹੀਂ ਤੇ ਤਾਂ ਮਤਲਬ ਜਿਹੜੇ ਜੈਨੋਸਾਈਡ ਹੋਏ ਸੀ ਉਹਨਾਂ ਦਾ ਕੋਈ ਪ੍ਰੂਫ ਹੀ ਨਹੀਂ ਉਹ ਦਿੱਲੀ ਵਾਲਿਆਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਗਲਾਂ 'ਚ ਟਾਇਰ ਪਾਏ ਸੀ ਮੈਂ ਤਾਂ ਇੱਕ ਗੱਲ ਕਹਿਣਾ ਵੀ ਸ਼ਰਮ ਆਪਣਿਆਂ ਨੂੰ ਚਾਹੀਦੀ ਹੈ ਤੁਸੀਂ ਭੁੱਲ ਗਏ ਹੈ ਅਸੀਂ ਵਾਰਸ ਕਹਿਣਾ ਦੇ ਸੀਗੇ ਅਬਦਾਲੀ ਜਦੋਂ 202 ਲੱਖ ਮਰਾਠਿਆਂ ਨੂੰ ਮਾਫ਼ ਕਰਿਓ ਅਬਦਾਲੀ ਜਦੋਂ 2 ਲੱਖ ਮਰਾਠਿਆਂ ਨੂੰ ਹਰਾ ਕੇ ਪੰਜਾਬ ਦੇ ਵਿੱਚੋਂ ਲੰਘਣ ਲੱਗਾ ਸੀ ਨਾ ਤੇ ਉਦੋਂ ਸਾਡੇ ਵਾਲਿਆਂ ਨੇ ਉਹਨੂੰ ਬਹੁਤ ਕੁੱਟਿਆ ਸੀ ਠੱਲ ਪਾਈ ਸੀ ਤੇ ਭਜਾਇਆ ਸੀ ਸਾਡੇ ਵਾਲਿਆਂ ਨੇ ਤੇ ਅੱਜ ਸਾਡੇ ਵਾਲੇ ਕੀ ਕਰਦੇ ਆ ਦਾਲਾਂ ਪਿੱਛੇ ਲੜਾਈ ਹੋ ਜਾਂਦੀ ਗੁਰੂ ਘਰਾਂ 'ਚ ਪੱਗਾਂ ਲੱਥੀ ਜਾਂਦੀਆਂ ਸਾਡੇ ਵਾਲੇ ਆਪ ਹੀ ਲਾਈ ਜਾਂਦੇ ਆ ਤੇ ਲੋਕਾਂ ਨੇ ਲਾਈਆਂ ਉਹਨਾਂ ਦੇ ਕੀ ਬਦਲੇ ਲੈਣੇ ਇਹਨਾਂ ਨੇ ਹੈ ਅੱਜ ਮੈਨੂੰ ਯਾਰ ਜਿਉਂ ਜਿਉਂ ਪੁਰਾਣੇ ਹੋਈ ਜਾਂਦੇ ਭੁੱਲੀ ਜਾਂਦੇ ਅੱਜ ਤੋਂ 10 ਸਾਲ ਪਹਿਲਾਂ 5 ਸਾਲ ਪਹਿਲਾਂ 4 ਸਾਲ ਪਹਿਲਾਂ ਅੱਛਾ ਇਲੈਕਸ਼ਨਾਂ 'ਚ ਕਿਉਂ ਆਉਂਦਾ ਵੀ 1984 ਦਾ ਇਨਸਾਫ ਦਿਓ ਅੱਛਾ ਇਲੈਕਸ਼ਨਾਂ 'ਚ ਇਹ ਕਿਉਂ ਦਰਬਾਰ ਸਾਹਿਬ ਆਉਂਦੇ ਆ ਕਮਾਲ ਹੋ ਗਈ ਆ ਰਾਜਨੀਤੀ ਕਰਨ ਨੂੰ ਖਾਣ ਪੀਣ ਨੂੰ ਬਾਂਦਰੀ ਟੰਬੇ ਖਾਣ ਨੂੰ ਰਿੱਚ ਇਮੋਸ਼ਨਲ ਵੀ ਹੋ ਰਹੇ ਇਮੋਸ਼ਨਲ ਭਾਜੀ ਦੁੱਖ ਲੱਗਦਾ ਅੱਜ ਤੱਕ ਸਾਨੂੰ ਸਾਡੀ ਜਿਹੜਾ ਸਾਡਾ ਕਤਲੇਆਮ ਹੋਇਆ ਦਿੱਲੀ ਦਾ ਯਾਰ ਉਹਦੀ ਉਹਦਾ ਇਨਸਾਫ਼ ਨਹੀਂ ਮਿਲਿਆ ਗਲਾਂ 'ਚ ਟਾਇਰ ਪਾ ਕੇ ਸਾੜੇ ਮੈਂ ਕਹਿੰਦਾ ਕੁਵਾਰੀਆਂ ਭੈਣਾਂ ਦੇ ਉੱਪਰ ਭੈਣਾਂ ਦੇ ਉੱਤੇ ਪਿਓਾਂ ਨੂੰ ਪਾਇਆ ਗਿਆ ਯਾਰ ਉਹ ਅੱਜ ਤੱਕ ਇਸ ਕਮਲੇ ਤਾਂ ਸਾਡੇ ਵਾਲੇ ਦੁੱਖ ਤਾਂ ਇਸੇ ਗੱਲ ਦਾ ਆਉਂਦਾ ਪਰ ਬਾਈ ਤੁਸੀਂ ਕਹਿੰਦੇ ਹੋ ਕਿ 84 ਜਿਹੜੀ ਆ ਇਲੈਕਸ਼ਨਾਂ ਦੇ ਵੇਲੇ ਹੀ ਯਾਦ ਆਉਂਦੀ ਹੈ ਪਰ ਸਾਡੇ ਲੋਕ ਵੀ ਆਵਾਜ਼ ਨਹੀਂ ਨਾ ਚੁੱਕਦੇ ਜਦੋਂ ਕੋਈ 84 ਦਾ ਪੀੜਤ ਪਰਿਵਾਰ ਜਿਹੜਾ ਉਹ ਸੰਘਰਸ਼ ਕਰਦਾ ਜਾਂ ਸੜਕਾਂ ਦੇ ਉੱਪਰ ਆਉਂਦਾ ਉਹਨਾਂ ਦਾ ਸਾਥ ਕਿੰਨੇ ਕੁ ਲੋਕ ਦਿੰਦੇ ਉਹ ਯਾਰ ਇਹ ਚੁੱਕਣਾ ਕਿੱਥੋਂ ਇਹਨਾਂ ਨੇ 84 ਦਾ ਕਿੱਥੋਂ ਇਨਸਾਫ਼ ਲੈ ਲੈਣਾ ਸਾਨੂੰ ਤੇ ਅੱਜ ਤੱਕ ਇਹਨਾਂ ਕੋਲ ਤੇ ਮੁੱਦੇ ਹੀ ਦੋ ਰਹਿ ਗਏ ਆ ਆ ਜਦੋਂ ਮਰਜ਼ੀ ਸਕਰੋਲ ਕਰ ਲਓ ਸੋਸ਼ਲ ਮੀਡੀਆ ਮੁੱਦੇ ਹੀ ਦੋ ਰਹਿ ਗਏ ਸਾਡੇ ਕੋਲੇ ਕਿਹੜੇ ਪਹਿਲਾ ਮੁੱਦਾ ਮੀਟ ਖਾਣਾ ਕਿ ਨਹੀਂ ਖਾਣਾ ਸਾਡੇ ਕੋਲ ਮੁੱਦਾ ਹੀ ਇਹ ਰਹਿ ਗਿਆ ਬੰਦਾ ਮਰ ਗਿਆ ਉਹਨੂੰ ਦਫਨਾਉਣਾ ਕਿ ਉਹਦਾ ਸੰਸਕਾਰ ਕਰਨਾ ਸਾਨੂੰ ਇਹ ਵੀ ਨਹੀਂ ਪਤਾ ਅਸੀਂ ਤਾਂ ਲੜੀ ਇਹਨਾਂ ਪਿੱਛੇ ਜਾਂਦੇ ਹਾਂ ਜਥੇਦਾਰ ਕੌਣ ਬਣੂਗਾ ਅਸੀਂ ਲੜੀ ਇਹਦੇ ਪਿੱਛੇ ਜਾਂਦੇ ਹਾਂ ਗੁਰੂ ਦੀ ਗੋਲਕ ਕਿਹਦੇ ਕੋਲ ਜਾਊਗੀ ਅਸੀਂ ਲੜੀ ਇਹਦੇ ਪਿੱਛੇ ਜਾਂਦੇ ਹਾਂ ਇਨਸਾਫ਼ ਅਸੀਂ ਕਿੱਥੋਂ ਲੈ ਲੈਣਾ ਇਨਸਾਫ਼ ਦੀ ਗੱਲ ਕਰੂਗਾ ਕੌਣ ਸੰਸਾਰ ਕੌਣ ਕਰੂਗਾ ਇਨਸਾਫ਼ ਦੀ ਗੱਲ ਜਿਨ੍ਹਾਂ ਨੇ ਕਰਨੀ ਸੀ ਉਹਨਾਂ ਦੇ ਹੱਥਾਂ ਦੇ ਵਿੱਚ ਤਾਂ ਚਿੱਟੇ ਦੇ ਟੀਕੇ ਆ ਕੌਣ ਕਰੂਗਾ ਇਨਸਾਫ਼ ਦੀ ਗੱਲ ਉਹ ਜਿਨ੍ਹਾਂ ਨੇ ਇਨਸਾਫ਼ ਦੀ ਗੱਲ ਕਰਨੀ ਉਹ ਤਾਂ ਬਾਹਰ ਤੁਰੇ ਜਾਂਦੇ ਆ ਕਿੰਨੇ ਲੈਣਾ 84 ਦਾ ਇਨਸਾਫ਼ ਉਹ ਬਾਹਰ ਵਾਲੇ ਕੈਨੇਡਾ ਅਮਰੀਕਾ ਵਾਲੇ ਗੱਲਾਂ ਕਰਦੇ ਆ ਉਹਨਾਂ ਨੂੰ ਅਸੀਂ ਮੁੜ ਕੇ ਅੱਤਵਾਦੀ ਕਹਿ ਦਿੰਦੇ ਹਾਂ ਜੀ ਉਹ ਅੱਤਵਾਦੀ ਹੈ ਉਹ ਯਾਰ ਉਹ ਅੱਤਵਾਦੀ ਠੀਕ ਹੈ ਵੱਖਵਾਦੀ ਠੀਕ ਹੈ ਉਹ ਘੱਟੋ ਘੱਟ ਯਾਦ ਤਾਂ ਹੈ ਉਹਨਾਂ ਨੂੰ ਵੀ 84 'ਚ ਹੋਇਆ ਕੀ ਸੀ ਇਹ ਸਾਡੀ ਪਹਿਲੀ ਕੌਮ ਆ ਜਿਹੜੀ ਛਿੱਤਰ ਖਾ ਕੇ ਭੁੱਲ ਜਾਂਦੀ ਹੈ ਮਾਫ਼ ਕਰਿਓ ਮੈਨੂੰ ਮੈਂ ਕਹਿਣਾ ਚਾਹੁੰਦਾ ਸੱਚ ਹੈ ਇਹ ਤੁਸੀਂ ਮੈਨੂੰ ਗਾਲਾਂ ਕੱਢਣੀਆਂ ਇਹ ਸਾਡੀ ਪਹਿਲੀ ਕੌਮ ਆ ਜਿਹੜੀ ਛਿੱਤਰ ਖਾ ਕੇ ਭੁੱਲਦੀ ਹੈ ਕੋਈ ਨਹੀਂ ਭੁੱਲਦਾ
ਗਾਲਾਂ ਕੱਢ ਲਿਓ ਜਿੰਨੀਆਂ ਕੱਢਣੀਆਂ, ਹੁਣ ਤਾਂ ਮੈਂ ਇਹ ਸੋਚਣ ਦਿਆਂ ਵੀ ਚਲੋ ਸੱਚ ਹੀ ਬੋਲ ਲਈਏ। ਤੁਸੀਂ ਤਲਬ ਸਾਡੇ ਵਰਗਿਆਂ ਨੂੰ ਕਰ ਸਕਦੇ ਹਾਂ, ਤੁਹਾਡੇ ਵਰਗਿਆਂ ਨੂੰ ਕਰ ਸਕਦੇ ਹਾਂ, ਜੇ ਕੋਈ ਰਾਗੀ ਪਾਠੀ ਤੋਂ ਕਿਸੇ ਤੋਂ ਕੋਈ ਗਲਤੀ ਹੋ ਗਈ ਅਸੀਂ ਉਹਨੂੰ ਤਨਖਾਹੀਆ ਕਰਾਰ ਦੇ ਸਕਦੇ ਹਾਂ, ਫਿਰ ਮੈਂ ਦੁਬਾਰਾ ਗੱਲ ਕਰੂੰਗਾ। ਅਕਾਲੀ ਫੂਲਾ ਸਿੰਘ ਵਾਲੀ ਜ਼ੁਰਤ ਹੈ ਨਹੀਂ ਤੁਹਾਡੇ 'ਚ ਵੀ ਕਿਸੇ ਪੋਲੀਟੀਸ਼ੀਅਨ ਨੂੰ ਤੁਸੀਂ ਤਲਬ ਕਰ ਲਓ। ਉਹ ਝੂਠੇ ਸੌਦੇ ਵਾਲੇ ਨੂੰ ਮਾਫੀਆਂ ਵੀ ਇਹਨਾਂ ਨੇ ਦਿੱਤੀਆਂ। ਅਸੀਂ ਆਹੀ ਕੁਛ ਕਰ ਸਕਦੇ ਹਾਂ, ਅਸੀਂ ਇਹ ਕਰ ਸਕਦੇ ਹਾਂ, ਕਿੱਥੇ ਕੀ ਕਰਨ, ਸਿਰਫ ਅਸੀਂ ਸਿਰਫ ਜਥੇਦਾਰੀਆਂ ਜੋਗੇ ਰਹਿ ਗਏ ਹਾਂ। ਤਲਬ ਕਰ ਲੈਣ, ਤਲਬ ਕੋਈ ਚੱਕਰ ਨਹੀਂ, ਅਕਾਲ ਤਖਤ ਸਾਹਿਬ ਅੱਗੇ ਸਿਰ ਝੁਕਦਾ ਜਾਵਾਂਗੇ, ਪਰ ਮੈਨੂੰ ਤਲਬ ਕਰਨ ਤੋਂ ਜਾਂ ਕਿਸੇ ਹੋਰ ਨੂੰ ਤਲਬ ਕਰਨ ਤੋਂ ਪਹਿਲਾਂ ਇਹ ਸੋਚ ਲੈਣ ਵੀ ਜਿਹੜਾ ਜਿਹਨਾਂ ਦਾ ਉਹ ਕਾਤਲਾਂ ਦਾ ਵਾਰਸ ਉੱਥੇ ਆਉਂਦਾ ਉਹਨੂੰ ਤਲਬ ਕਰਕੇ ਦਿਖਾਓ। ਉਹਦੇ ਨਾਲ ਯਾਰ ਤੁਸੀਂ ਅੱਖ 'ਚ ਅੱਖ ਪਾ ਕੇ ਗੱਲ ਹੀ ਕਰਕੇ ਦਿਖਾਓ। ਹਾਂ, ਅਕਾਲ ਤਖਤ ਮਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਕਿਉਂ ਕੀਤੀ ਸੀ? ਜਹਾਂਗੀਰ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕਰਤਾ। ਮਹਾਰਾਜ ਨੇ ਫਿਰ ਦੋ ਤਲਵਾਰਾਂ ਪਾਈਆਂ ਨੇ, ਇੱਕ ਮੀਰੀ ਦੀ ਇੱਕ ਪੀਰੀ ਦੀ, ਦੋ ਤਲਵਾਰਾਂ ਵੱਧੀਆਂ ਨਾ, ਫਿਰ ਵੱਧੀਆਂ। ਅਕਾਲ ਤਖ਼ਤ ਬਣਾਇਆ ਸੀ, ਅੱਜ ਤੱਕ ਹਮਲੇ ਹੁੰਦੇ ਵੀ ਆਏ ਆ। ਪਹਿਲਾਂ 84 'ਚ ਹਮਲਾ ਨਹੀਂ ਹੋਇਆ ਸੀ, ਪਹਿਲਾਂ ਨਹੀਂ ਹੋਇਆ, ਪਰ ਜੋ ਸਾਡੇ ਵਾਸਤੇ ਹੈ ਹੁਣ ਉਹ ਤਾਂ ਅਸੀਂ ਯਾਦ ਕਰੀਏ ਘੱਟੋ ਘੱਟ। ਤਲਬ ਤੁਸੀਂ ਉਹਨਾਂ ਨੂੰ ਕਰ ਲਓ, ਉਹਨਾਂ ਨੂੰ ਕਿਉਂ ਨਹੀਂ ਕਰਦੇ? ਆਖਰੀ ਸਵਾਲ ਆ ਹਰਕੀਰਤ ਬਾਈ, ਇਸ ਤੋਂ ਪਹਿਲਾਂ ਰਾਹੁਲ ਗਾਂਧੀ ਪੰਜਾਬ ਆਉਂਦੇ ਨੇ ਜਦ ਹਰਕੀਰਤ ਰਾਜਸਥਾਨੀ ਵਿਰੋਧ ਕਰਦਾ, ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਆਪਾਂ ਵੀ ਗੱਲਬਾਤ ਆਪਸੀ ਵੀ ਕਰਦੇ ਹਾਂ। ਬਿਲਕੁਲ, ਹੁਣ ਰਾਹੁਲ ਗਾਂਧੀ ਪੰਜਾਬ ਆਉਂਦੇ ਨੇ, ਹਰਕੀਰਤ ਫਿਰ ਵਿਰੋਧ ਕਰ ਰਿਹਾ, ਠੋਕ ਕੇ ਵਿਰੋਧ ਕਰ ਰਿਹਾ, ਹਰਕੀਰਤ ਦਾ ਵਿਰੋਧ ਸ਼ਾਂਤ ਕਿਵੇਂ ਹੋਊਗਾ? ਰਾਹੁਲ ਗਾਂਧੀ ਦੀ ਮਾਫੀ, ਗੁਨੇ ਦਾ ਪਛਤਾਤਾ, ਜਾਂ ਆਪਣੀ ਦਾਦੀ ਨੂੰ ਰਾਹੁਲ ਗਾਂਧੀ ਦੇ ਵੱਲੋਂ ਗੁਨਾਹ? ਤੁਹਾਨੂੰ ਨਾ ਮੈਂ ਇੱਕ ਦਿਲ ਦੀ ਗੱਲ ਦੱਸਦਾ, ਮੈਂ ਇਹ ਦੱਸਣੀ ਨਹੀਂ ਸੀ, ਮੈਂ ਸੋਚ ਕੇ ਬੈਠਾ ਸੀ ਵੀ ਮੈਂ ਕਰਨੀ ਨਹੀਂ ਤੁਹਾਡੇ ਨਾਲ, ਮੈਂ ਲਾਸਟ ਗੱਲ ਇੰਟਰਵਿਊ ਵਾਲਾ ਵੱਡਾ ਨਹੀਂ ਕਰਨਾ, ਇਹ ਲਾਸਟ ਗੱਲ ਮੈਂ ਦੱਸਣੀ ਨਹੀਂ ਸੀ ਤੁਹਾਨੂੰ, ਪਰ ਮੈਂ ਦੱਸਦਾ ਕਿਉਂਕਿ ਦਿਲ ਦੇ ਵਿੱਚ ਨਾ ਦਰਦ ਹੈ। ਹਰਿਮੰਦਰ ਸਾਹਿਬ ਜਦੋਂ ਹੋਇਆ ਨਾ ਵੀ ਇਹ 2-3 ਦਿਨ ਪਹਿਲਾਂ ਐਲਾਨ ਹੋਇਆ ਵੀ ਰਾਹੁਲ ਗਾਂਧੀ ਹਰਿਮੰਦਰ ਸਾਹਿਬ ਆ ਰਿਹਾ, ਮਨ ਦੇ ਵਿੱਚ ਬੜਾ ਦਰਦ ਆਇਆ ਵੀ ਨਾ ਇੱਕ ਵਾਰ ਜਾ ਕੇ ਇਹਨੂੰ 4 ਬੰਦਿਆਂ 'ਚ ਖੜ ਕੇ ਇੱਕ ਵਾਰ ਪੁੱਛਣਾ ਜ਼ਰੂਰ ਹੈ ਵੀ ਤੂੰ ਕਿਹੜਾ ਮੂੰਹ ਲੈ ਕੇ ਇੱਥੇ ਆਉਣਾ, ਆ ਬਹੁਤ ਸਵਾਗਤ ਹੈ, ਪਰ ਇੱਕ ਵਾਰ ਤੂੰ 10 ਬਾਹਰਲੀਆਂ ਸਟੇਟਾਂ 'ਚ ਜਾ ਕੇ ਜੇ ਤੂੰ ਕਹਿੰਦਾ ਨਾ ਮੇਰੀ ਦਾਦੀ ਨੇ ਸ਼ਹੀਦੀ ਦਿੱਤੀ ਹੈ, ਇਹ ਮੈਂ ਹੁਣ ਵੀ ਤੁਹਾਡੇ ਚੈਨਲ ਰਾਹੀਂ ਵੀ ਕਹਿਣਾ ਚਾਹੁੰਦਾ ਵੀ ਜੇ ਕਿਸੇ 'ਚ ਜ਼ੁਰਤ ਹੈਗੀ ਹੈ ਨਾ ਮੇਰੇ ਨਾਲ ਤੁਰੋ, ਮੈਂ ਜਾ ਕੇ ਪੁੱਛਦਾ। ਮੈਂ ਉੱਥੇ ਕਿਉਂ ਨਹੀਂ ਗਿਆ ਦਰਬਾਰ ਸਾਹਿਬ ਪੁੱਛਣ? ਮੈਨੂੰ ਆਪਣੇ ਵਾਲੇ ਨੇ ਢਾ ਲੈਣਾ ਸੀ ਬਾਈ, ਮੈਨੂੰ ਆਪਣੇ ਵਾਲੇ ਨੇ ਅੱਗੇ ਵਧਣ ਦੇਣਾ ਸੀ, ਉਹਨਾਂ ਨੇ ਕਹਿਣਾ ਸੀ ਤੂੰ ਮੋਨਾ ਕੌਣ ਹੈ, ਆਪਣੇ ਜਥੇਦਾਰਾਂ ਨੇ ਕਹਿ ਦੇਣਾ ਸੀ ਇਹ ਕੌਣ ਹੁੰਦਾ ਪੁੱਛਣ ਵਾਲਾ, ਇਹ ਕੌਣ ਹੁੰਦਾ ਅਕਾਲ ਤਖ਼ਤ ਸਾਹਿਬ ਅਤੇ ਰਾਹੁਲ ਗਾਂਧੀ ਆਇਆ, ਇਹ ਕੌਣ ਹੁੰਦਾ ਪੁੱਛਣ ਵਾਲਾ, ਉਹਨਾਂ ਨੇ ਕਹਿਣਾ ਸੀ ਜਿਹੜੇ ਨਾਲ ਉਹਦੇ ਤੁਰੇ ਫਿਰਦੇ ਆ ਨਾ ਆਪਣੇ ਜਿਹਨਾਂ ਪੱਗਾਂ 'ਚ ਸਿਰ ਫਸਾਏ ਆ, ਇਹ ਲੱਗਣੀ ਕੌੜੀ ਆ ਵੈਸੇ ਪਰ ਹੈ ਸੱਚ, ਇਹ ਪੱਗਾਂ 'ਚ ਜਿਹਨਾਂ ਸਿਰ ਫਸਾਏ ਨਾ ਬਾਈ ਉਹਨਾਂ ਨੇ ਪੁੱਛਣਾ ਸੀ ਬਈ ਤੂੰ ਕੌਣ ਉਹਨਾਂ ਨੂੰ ਪੁੱਛਣ ਵਾਲਾ। ਪਰ ਜਦੋਂ ਤੱਕ ਬਾਈ ਇੱਕ ਗੱਲ ਮੈਂ ਹੋਰ ਦੱਸਦਿਆਂ, ਮਨ ਦੇ ਵਿੱਚ ਜ਼ਰੂਰ ਹੈ ਇਹਨੂੰ ਐਸੇ ਲੈਵਲ 'ਤੇ ਜਾ ਕੇ ਪੁੱਛਾਂਗੇ, ਪੁੱਛਾਂਗੇ ਜ਼ਰੂਰ, ਚਾਹੇ ਸਿੱਖ ਪੰਥ ਨਾ ਪੁੱਛੇ। ਅੱਛਾ ਗੁੱਸਾ ਤੁਸੀਂ ਪੁੱਛਿਆ ਕਦੋਂ ਸ਼ਾਂਤ ਹੋਣਾ, ਇਹ ਉਦੋਂ ਹੋਣਾ ਜਦੋਂ ਇਹ ਸਾਰੀ ਟੀਮ ਆਪਦੀ ਕਾਂਗਰਸ ਦੀ ਪਾਰਟੀ ਆ ਕੇ ਕਵੇ ਵੀ ਹਾਂ ਭਾਈ ਇੰਦਰਾ ਗਾਂਧੀ ਤੋਂ ਉਸ ਟਾਈਮ ਸਾਡੀ ਸਰਕਾਰ ਤੋਂ ਗਲਤੀ ਹੋਈ ਸੀ, ਅਸੀਂ ਇਹ ਗਲਤੀ ਮੰਨਦੇ ਹਾਂ, ਇਹਦਾ ਸਾਨੂੰ ਹਰਜ਼ਾਨਾ ਦੱਸੋ ਕੀ ਭਰਿਆ ਜਾ ਸਕਦਾ, ਜਿਹੜੇ ਸ਼ਹੀਦ ਹੋ ਗਏ ਜਿਨ੍ਹਾਂ ਦਾ ਕਤਲੇਆਮ ਹੋਇਆ ਜੈਨੋਸਾਈਡ ਹੋਏ ਉਹ ਕਦੇ ਪੂਰਾ ਨਹੀਂ ਹੋਣਾ, ਉਹ ਕਮੀ ਪੂਰੀ ਨਹੀਂ ਹੋਣੀ। ਪਰ ਯਾਰ ਇੱਕ ਇਹ ਤਾਂ ਕਹਿੰਦੇ ਆ ਨਾ ਵੀ ਫਲਾਣੇ ਬੰਦੇ ਨੇ ਗਲਤੀ ਕੀਤੀ ਤਾਂ ਉਹਨੇ ਮੰਨੀ ਆ ਸਾਰੀ ਦੁਨੀਆ ਦੇ ਸਾਹਮਣੇ, ਫਿਰ ਪਰਵਾਣਾ ਬਾਈ, ਨਹੀਂ ਤਾਂ ਸਾਡਾ ਇੱਥੇ ਵਾਹ ਵਾਹੀ ਕਿਰਾਏ ਦਾ ਕੋਈ ਫਾਇਦਾ ਨਹੀਂ। ਬਾਈ ਤੁਸੀਂ ਕਿਹਾ ਕਿ ਵੱਡੇ ਲੈਵਲ 'ਤੇ ਜਾ ਕੇ ਰਾਹੁਲ ਗਾਂਧੀ ਨੂੰ ਪੁੱਛਾਂਗੇ, 84 ਤੋਂ ਬਾਅਦ ਇੱਕ ਲਹਿਰ ਪੰਜਾਬ ਦੇ ਵਿੱਚ ਖੜੀ ਹੁੰਦੀ ਆ, ਸਿੱਖ ਸੰਘਰਸ਼ ਚੱਲਦਾ ਹੈ ਨਾ, ਪੁੱਛਿਆ ਜਾਂਦਾ ਉਹਨਾਂ ਦੇ ਵੱਲੋਂ ਵੀ ਇਹੀ ਜਵਾਬ ਲਿਆ ਜਾਂਦਾ ਕਿ ਅਕਾਲ ਤਖ਼ਤ ਸਾਹਿਬ ਦੇ ਉੱਪਰ ਨਿਸ਼ਾਨਾ ਕਿਉਂ, ਉਹਨਾਂ ਦਾ ਉਹ ਤਰੀਕਾ ਸੀ, ਉਹ ਸਮਾਂ ਸੀ, ਹਰਕੀਰਤ ਦਾ ਤਰੀਕਾ ਕੀ ਹੋਊਗਾ? ਪੁੱਛੋਗੇ ਜ਼ਰੂਰ, ਕਿਸ ਤਰ੍ਹਾਂ ਦੇ ਨਾਲ ਪੁੱਛੋ? ਦੇਖੋ ਆਪਾਂ ਕਿਸੇ ਪਾਰਟੀ ਨਾਲ ਬਿਲੋਂਗ ਨਹੀਂ ਕਰਦੇ ਭਾਅ ਜੀ, ਮੈਂ ਫਿਰ ਵਾਰ ਵਾਰ ਇੱਕੋ ਗੱਲ ਕਹਿਣਾ, ਇਹ ਥੱਲੇ ਤੁਸੀਂ ਕਹਿਣਾ ਇਹ RSS ਦਾ ਬੰਦਾ, ਇਹ ਅਕਾਲੀਆਂ ਦਾ ਬੰਦਾ, ਇਹ BJP ਦਾ ਬੰਦਾ, ਇਹ ਫਲਾਣੀ ਪਾਰਟੀ ਦਾ ਬੰਦਾ, ਇਹ ਪਿਛਲੀ ਵਾਰ ਵੀ ਹੋਇਆ ਸੰਸਾਰ ਵੀਰੇ ਤੁਹਾਡੇ ਨਾਲ ਇੰਟਰਵਿਊ ਹੋਏ ਆ, 6 ਮਹੀਨੇ ਤੋਂ 7 ਮਹੀਨੇ ਮੈਂ ਸਾਇਲੈਂਟ ਸੀ, ਤੁਹਾਨੂੰ ਵੀ ਪਤਾ ਮੈਂ ਨਹੀਂ ਬੋਲਿਆ ਕਿਸੇ ਵੀ ਮੁੱਦੇ 'ਤੇ। ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਮੁੱਦੇ ਹੋਏ, ਅਸੀਂ ਨਹੀਂ ਬੋਲੇ, ਕਿਉਂ? ਸਾਨੂੰ ਧਰਮ ਦੇ ਠੇਕੇਦਾਰਾਂ ਨੇ ਸੋਸ਼ਲ ਮੀਡੀਆ 'ਤੇ ਇਹ ਧਮਕਾ ਦਿੱਤਾ ਵੀ ਇਹ ਮੋਨੇ ਘੋਨੇ ਅੱਜ ਗੱਲ ਕਰਨਗੇ, ਸਾਨੂੰ ਸਿਖਾਉਣਗੇ। ਪਰ ਮੈਨੂੰ ਲੱਗਦਾ ਜਿੰਨੀ ਕੁ ਜ਼ਮੀਰ ਸਾਡੇ 'ਚ ਜਿਉਂਦੀ ਹੈ ਨਾ, ਤੁਹਾਡੇ 'ਚ ਹੈ ਨਹੀਂ। ਲੈਵਲ ਦੀ ਜੇ ਤੁਸੀਂ ਗੱਲ ਕਰਦੇ ਹੋ, ਸਾਡੇ ਕੋਲ ਇਸ ਟਾਈਮ ਕੋਈ ਪੋਜੀਸ਼ਨ ਨਹੀਂ, ਅਸੀਂ ਕਿਸੇ ਉਹਦੇ 'ਤੇ ਨਹੀਂ, ਪਰ ਅਸੀਂ ਸੋਸ਼ਲ ਮੀਡੀਆ 'ਤੇ ਹੈਗੇ ਹਾਂ, ਅਸੀਂ ਸੋਸ਼ਲ ਮੀਡੀਆ 'ਤੇ ਜਾਂ ਜਿੱਥੇ ਰੈਲੀਆਂ ਕਰਨਗੇ ਉੱਥੇ ਜਾ ਕੇ ਜ਼ਰੂਰ ਪੁੱਛਾਂਗੇ। ਵਿਰੋਧ ਪ੍ਰਦਰਸ਼ਨ ਸ਼ਾਂਤਮਈ ਹੋਏਗਾ? ਸ਼ਾਂਤਮਈ ਹੋਊਗਾ ਭਾਅ ਜੀ, ਬਿਲਕੁਲ ਸ਼ਾਂਤਮਈ ਹੋਏਗਾ। ਸਭ ਤੋਂ ਵੱਡੀ ਗੱਲ ਸਾਡੇ ਆਪਣੇ ਹੀ ਸਾਡੇ ਨਾਲ ਖੜ ਜਾਣ ਨਾ, ਇਹਨੂੰ ਆਪੇ ਜਵਾਬ ਦੇਣਾ ਪੈਣਾ, ਸਾਡੇ ਆਪਣੇ ਨਹੀਂ ਨਾਲ ਖੜਦੇ। ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਹਰਕੀਰਤ ਬਾਈ। ਸੋ ਹਰਕੀਰਤ ਰਾਜਸਥਾਨੀ, ਉਹ ਨੌਜਵਾਨ ਜਿਹੜਾ ਅਕਸਰ ਰਾਹੁਲ ਗਾਂਧੀ ਕਾਂਗਰਸ ਦੇ ਵੱਡੇ ਲੀਡਰ ਉਹਨਾਂ ਨੂੰ ਟਾਰਗੇਟ ਕਰਦਾ ਰਹਿੰਦਾ ਅਤੇ ਕਹਿੰਦਾ ਰਹਿੰਦਾ ਕਿ ਜਵਾਬ ਤਾਂ ਦੇਣਾ ਪਏਗਾ, ਮਾਫ਼ੀ ਤਾਂ
ਉਹਨਾਂ ਹਜ਼ਾਰਾਂ ਲੋਕਾਂ ਦੇ ਕਤਲ ਦੀ ਜਿਹੜੇ ਉਸ ਸਮੇਂ ਦੀ ਕਾਂਗਰਸ ਹਕੂਮਤ ਦੇ ਦੌਰ ਦੇ ਵਿੱਚ ਹੋਏ ਨੇ। ਇਹ ਗੁੱਸਾ ਸ਼ਾਂਤ ਉਸ ਦਿਨ ਹੋਏਗਾ ਜਦੋਂ ਸਾਰੀ ਦੀ ਸਾਰੀ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਆ ਰਾਹੁਲ ਗਾਂਧੀ ਸਮੇਤ ਉਸ ਸਮੇਂ ਹੋਈ ਗੁਨਾਹ ਦੀ ਮਾਫ਼ੀ ਮੰਗੇਗੀ। ਅਕਾਲ ਤਖ਼ਤ ਸਾਹਿਬ ਦੇ ਨੁਮਾਇੰਦਿਆਂ ਨੂੰ, ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦਿਆਂ ਨੂੰ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕੀਤਾ ਗਿਆ ਕਿ ਆਖਰ ਇਸ ਤਰ੍ਹਾਂ ਦੇ ਲੋਕਾਂ ਤੋਂ ਸਵਾਲ ਕਿਉਂ ਨਹੀਂ ਕੀਤੇ ਜਾਂਦੇ 1984 ਦੇ ਕਤਲੇਆਮ ਦੇ ਬਾਰੇ।